Good morning everyone, Sunday again, ते finally अपन ने एक week हो गया body transformation challenge जो सब कीते थे आज सातवां दिन है. It's been a wonderful week. थोड़े up down आए ने, cause exercise routine दे ना used to नहीं सीखे, थोड़ा bed का बदल गया जितना दो तीन दिन लता दूर दिया नहीं है जितना evening walk miss हो गई, but now we all fully back on track. ते looking forward ते कि मैं पहली video चित्र से ऐसी we gonna do measurement every week. ए पहला वीक है. I don't think so. I'm gonna have a huge difference or any difference in my overall physique, but from inside I feel really strong, motivated. They, I can feel the difference. Definitely मैंने feel हो रहा है, but inches. I don't think so कि एक वीक दे विच एना रिजल्ट मिल जाना कि ऐसी visibly उसनो देख सकी है, but inside जी मैं कि मैं दस है कि I feel lot more energetic. I feel lot more energy in myself and confidence built हो रहा. I feel positive. They moreover, I can follow my routine religiously. कि सत्ते दिन चे जिम गया, सत्ते दिन कि सत्ते दिन वर्कआउट की था. हाँ, वॉक थोड़ी जी मिस हो गई थी, cause exercise सी कि जब तो सी पहले वीक exercise लाने हो, definitely your body gets sore. तो सी excited होने, sometimes तो सी ज़्यादा ला जाने हो, जिस चीज़ में बड़ी control की था कि आपने अपने रोक सकने नहीं, कल नो problem हो जुगी. But you know, when we excited too much, definitely we go. तो मैं एक दिन जी 110 बैठ का लाती हैं, जितना लता इन्हीं के सोर हो गई हैं कि अगले दिन walk, अगले दो दिन walk basically miss करनी पड़ेगी. तो last week दे विच एक छोटी जी cheat भी हुई थी, बड़ी नहीं, थोड़ी जी कि उस friend आए थी कहेंगे, but I strict mostly in that time, but थोड़ा बहुत obviously तो नहीं पता कि जे कोई अंदर चाय कॉफी होते थले हो जान्दी है, but still I managed to stick with the diet plan. ते इतना नहीं कोई trouble नहीं आई कि diet plan हूँ औखा, cause diet plan ना मैं बड़ा used to हूँ, I'm following it for long now. ते diet plan जो कोई problem नहीं है, ते routine जो definitely कोई problem नहीं आई, it's just adapting the new series. ते थोड़ा जा अपन नमा workout जी मैं शुरू की तो है. Rest all going good. ते measurements कर दें हैं. ते उस तो बाद फिर मैं gym जाऊँगा. अंगत last week मैं पूरा body weight train की था, कोई definitely special technique नहीं use की थी. तो बाकी गला अपन on the way to gym कर दें हैं. ते होना अपन measurements कर दें हैं without wasting any time. Cause already schedule तो थोड़ा या अधक घंटा मैं late चल रहे हैं. उस तो बाद मैं office भी जाना. ते same 44 ये जो round the waist थी का वो 44 जी मेरी last week थी का chest जे अंदर किंतु तो फर्क लग रहा है, but I don't know अंदर किंतु तो ऐसे last time वो पकी थी 42 आज 41.5 है. तो bicep जे फर्क लग रहा है, last time 14 इंच थी, आज 15 इंच तो लग रहा है. maybe cause ये workout की था, उधर नल pumped up ने sore भी है थोड़े, उधर नल pumped up ने maybe that's why एक इंच तो वाद दिख रहा है, but ये बढ़िया और की चाहिए अपन. ते दैट्स फॉर द मेजरमेंट फॉर टुडे. ते आप बाकी गल करते हैं गड्डी दे विच ऑन द वे टू जिम. जिम वालों जा रहे हैं, ते वेरी एक्साइटेड, ते होपफुली कि वर्कआउट भी पूरा एक्साइटेड रहेगा. ते जिमें कि आप मेजरमेंट्स किए हैं, कोई बड़ा फर्क नहीं पाया, बट आई एम नॉट अपसेट, बिकॉज मैंने पता ही है कि एक वीक हूँ कि फर्क पै जाए जिन्ना ठीक है, बट बायसेप च एक इंच बढ़िया लगता, पता नहीं क्यों, बट yeah, it's more like कि वो pumped up ने इसी करके बदले हैं, पर इतना नहीं कि चीजें बदल लग गया था. 8 week का जो 8 inch bicep बना ला के, it's gonna be huge. ते anyway गल करिए, ते last week जो आप follow very simple diet plan, उधर जो कोई चीज change नहीं की थी, तो उसी Instagram, Snapchat, Facebook ते स्टोरीज जा क्लोज ग्रुप ते विच मैं फोटो पांदा रहे हैं कि मैं जो खा रहे हैं, जो मैं
ਸਵੇਰੇ ਦੁਪਹਿਰੇ ਸ਼ਾਮ ਜੋ ਜੋ ਮੈਂ ਖਾਧਾ ਮੈਂ ਉਹਦੀ ਸਾਰੀ ਫੋਟੋਜ਼ ਉਹਦੀ ਸਾਰੀ ਐਵੀਡੈਂਸ ਉੱਥੇ ਪਾਈਆਂ ਨੇ ਬਟ ਫਿਰ ਵੀ ਮੈਂ ਦੱਸ ਦਿੰਦਾ ਜਿਨ੍ਹਾਂ ਨੇ ਨਹੀਂ ਦੇਖੀਆਂ ਕਿ ਡਾਇਟ ਪਲਾਨ ਨੂੰ ਮੈਂ ਬਹੁਤ ਜ਼ਿਆਦਾ ਸਿੰਪਲ ਰੱਖਿਆ ਹੈ ਕਿ ਕਹਿੰਦੇ ਨੇ ਇਫ ਯੂ ਈਟ ਰਾਈਟ ਯੂ ਡੋਂਟ ਨੀਡ ਟੂ ਕਾਊਂਟ ਦਾ ਫੂਡ ਡਾਇਟ 'ਚ ਕੋਈ ਐਸੀ ਸਪੈਸ਼ਲ ਸਪਲੀਮੈਂਟ ਕੋਈ ਜਿੱਦਾਂ ਸਪਲੀਮੈਂਟ ਬਾਰੇ ਤਾਂ ਮੈਂ ਪਹਿਲਾਂ ਹੀ ਗੱਲ ਕਰਤਾ ਸੀ ਆਈ ਐਮ ਨੋਟ ਟੇਕਿੰਗ ਐਨੀ ਸਪਲੀਮੈਂਟ ਥਰੂ ਆਊਟ ਦਿਸ 8 week ਸੀਰੀਜ਼ ਅਤੇ ਫੂਡ ਦੇ ਵਿੱਚ ਪ੍ਰੋਪਰ 2 ਜਾਂ 3 ਮੀਲ ਜਾਂ 4 ਮੀਲ ਮੈਂ ਲੈਂਦਾ ਰਿਹਾ ਅਤੇ ਉਹਦੇ ਵਿੱਚ ਕੋਈ ਐਸਾ ਸਪੈਸ਼ਲ ਕਾਇੰਡ ਆਫ ਫੂਡ ਨਹੀਂ ਸੀਗਾ ਜਿਹੜਾ ਆਪਾਂ ਸਪੈਸ਼ਲ ਲੈ ਕੇ ਆਇਆ ਹੋਵਾਂ ਜਿਵੇਂ ਫੋਰ ਐਗਜ਼ਾਮਪਲ ਕਿ ਆਵਾਗਾਡੋ ਹੋ ਗਿਆ ਜਾਂ ਐਕਸਟਰਾ ਵਰਜਨ ਓਲੀਵ ਆਇਲ ਹੋ ਗਿਆ ਜਾਂ ਇਸ ਤਰ੍ਹਾਂ ਦੀ ਚੀਜ਼ ਨੋਰਮਲ ਘਰਾਂ ਦੇ ਓਇਲ ਜਿਹੜਾ ਆਪਾਂ ਯੂਜ਼ ਕਰਦੇ ਹਾਂ ਉਹਦੇ ਨਾਲ ਸਾਡੇ ਘਰ 'ਚ ਨੋਰਮਲੀ ਮਸਟਰਡ ਓਇਲ ਸਰੋਂ ਦਾ ਤੇਲ ਯੂਜ਼ ਹੁੰਦਾ ਉਹਦੇ 'ਚ ਤੜਕਾ ਲਾ ਲਿਆ ਜਾਂ ਥੋੜ੍ਹਾ ਜਿਹਾ ਅਸੀਂ ਦੇਸੀ ਘਿਓ ਵੀ ਯੂਜ਼ ਕਰਦੇ ਹਾਂ ਮਸਟਰਡ ਓਇਲ ਜਾਂ ਦੇਸੀ ਘਿਓ ਦੋ ਹੀ ਓਇਲ 'ਚ ਯੂਜ਼ ਕਰਦੇ ਹਾਂ ਤੀਜਾ ਓਇਲ ਨਹੀਂ ਯੂਜ਼ ਕਰਦੇ ਅਤੇ ਉਹਦਾ ਹੀ ਤੜਕਾ ਲਾ ਕੇ ਅਤੇ ਉਹੀ ਰੋਟੀ ਸਬਜ਼ੀ ਉਹੀ ਸਬਜ਼ੀ ਉਹੀ ਫੂਡ ਉਹੀ ਮੀਲ ਮੈਂ ਖਾਂਦਾ ਰਿਹਾ ਕੋਈ ਸਪੈਸ਼ਲ ਨਹੀਂ ਹੈ ਅੰਡੇ ਮੇਰੇ ਫੇਵਰੇਟ ਸੀ ਆਲਮੋਸਟ ਹਰ ਮੀਲ ਦੇ ਨਾਲ ਅੰਡੇ ਨਾਲ ਰਹੇ ਨੇ ਕੋਜ਼ ਇਟਸ ਸੋਰਸ ਆਫ ਪ੍ਰੋਟੀਨ ਪ੍ਰੋਟੀਨ ਵੀ ਮਿਲਦਾ ਰਿਹਾ ਪਲੱਸ ਚਿਕਨ ਪਲੱਸ ਅਤੇ ਬਿਲਕੁਲ ਸਿੰਪਲ ਡਾਇਟ ਯੂ ਡੋਂਟ ਨੀਡ ਅ ਸਪੈਸ਼ਲ ਡਾਇਟ ਕਿ ਆਪਾਂ ਨੂੰ ਇਸ ਸਟੇਜ 'ਤੇ ਆਪਾਂ ਬੜੇ ਬੇਸਿਕ ਟ੍ਰਾਂਸਫੋਰਮੇਸ਼ਨ ਦੇ ਉਹਦੇ ਵਿੱਚ ਹੈ ਸਾਨੂੰ ਇਸ ਚੀਜ਼ 'ਤੇ ਕੋਈ ਜ਼ਿਆਦਾ ਸਪਲੀਮੈਂਟ ਕੋਈ ਜ਼ਿਆਦਾ ਪ੍ਰੋਟੀਨ ਪਾਊਡਰ ਜਾਂ ਮੈਂ ਪ੍ਰੋਟੀਨ ਪਾਊਡਰ ਵੀ ਨਹੀਂ ਲਿੱਤਾ ਬਟ ਮੈਂ ਲਾਸਟ ਵੀਡੀਓ 'ਚ ਦੇਖਿਆ ਸੀ ਮੈਂ ਮਾਈਟ ਟੇਕ ਅ ਪ੍ਰੋਟੀਨ ਪਾਊਡਰ ਮੈਂ ਪ੍ਰੋਟੀਨ ਪਾਊਡਰ ਉਸ ਵੇਲੇ ਹੀ ਲਊਂਗਾ ਜਦੋਂ ਮੈਂ ਆਪਣਾ ਮੇਨ ਮੀਲ ਨਾ ਲੈ ਸਕਿਆ ਜਾਂ ਮੈਂ ਕਿਤੇ ਬਾਹਰ ਅੰਦਰ ਹੋਵਾਂ ਜਿੱਥੇ ਆਪਾਂ ਫੂਡ ਦੇ ਰੀਚ 'ਚ ਨਾ ਹੋਈਏ ਜਾਂ ਆਪਾਂ ਫੂਡ ਨਾ ਲੈ ਸਕੀਏ ਬਿਕੋਜ਼ ਆਊਟਸਾਈਡ ਫੂਡ ਆ ਸਟ੍ਰਿਕਟਲੀ ਅਵੋਇਡ ਤਾਂ ਉਸ ਵੇਲੇ ਮੈਂ ਪ੍ਰੋਟੀਨ ਪਾਊਡਰ ਲੈ ਸਕਦਾ ਬਟ ਸੋ ਫਾਰ ਮੈਨੂੰ ਪ੍ਰੋਟੀਨ ਪਾਊਡਰ ਦੀ ਵੀ ਲੋੜ ਨਹੀਂ ਪਈ ਆ ਸਟਿਕ ਵਿਦ ਦਾ ਐਕਚੁਅਲ ਫੂਡ ਅਤੇ ਉਹੀ ਚੀਜ਼ ਫੋਲੋ ਕਰਦੇ ਰਹੇ ਇਹਦੇ ਲਈ ਮੈਂ ਅਲੱਗ ਤੋਂ ਇੱਕ ਵੀਡੀਓ ਵੀ ਬਣਾਊਂਗਾ ਕਿ ਅਬਾਊਟ ਡਾਇਟ ਕਿ ਉਹਨੂੰ ਸਿੰਪਲ ਰੱਖੀਏ ਕਿਉਂ ਸਿੰਪਲ ਰੱਖਣਾ ਕਿਵੇਂ ਸਿੰਪਲ ਰੱਖਣਾ ਅਤੇ ਦੈਟਸ ਵਟ ਆ ਵਾਜ਼ ਫੋਲੋਇੰਗ ਅਤੇ ਐਕਸਰਸਾਈਜ਼ ਰੂਟੀਨ ਦੇ ਵਿੱਚ ਬਾਡੀ ਵੇਟ ਐਕਸਰਸਾਈਜ਼ ਜਿਵੇਂ ਕਿ ਮੈਂ ਕਈ ਵਾਰ ਪਹਿਲਾਂ ਵੀ ਦੱਸ ਚੁੱਕਿਆ ਸਿੰਪਲ ਬਾਡੀ ਵੇਟ ਐਕਸਰਸਾਈਜ਼ ਉਹਦੇ 'ਚ ਕੋਈ ਜ਼ਿਆਦਾ ਕਿਸੇ ਤਰ੍ਹਾਂ ਦੀ ਕੋਈ ਵੀ ਰੂਟੀਨ ਨਹੀਂ ਫੋਲੋ ਕੀਤੀ ਜਸਟ ਮੇਕ ਮਾਈਸੈਲਫ ਫੈਮਿਲੀਅਰ ਵਿਦ ਦਾ ਮਸ਼ੀਨਸ ਆਹੀ ਕੀਤਾ ਅਤੇ ਇਹੀ ਰੂਟੀਨ ਰਹੀ ਹੈ ਅਤੇ ਹੁਣ ਵੀ ਉਹੀ ਕਰਨ ਚੱਲੇ ਹਾਂ ਅਲਟੀ ਦਾ ਸੈਕਿੰਡ ਵੀਕ ਆਪਾਂ ਉਹੀ ਚੀਜ਼ ਫੋਲੋ ਕਰਾਂਗੇ ਸੈਕਿੰਡ ਵੀਕ ਤੋਂ ਬਾਅਦ ਆਪਣਾ ਫੇਸ 2 ਸ਼ੁਰੂ ਹੋ ਜੂਗਾ ਉਹਦੇ 'ਚ ਆਪਾਂ ਕੁਝ ਚੇਂਜਿਸ ਕਰਾਂਗੇ ਉਹ ਮੈਂ ਤੁਹਾਨੂੰ ਨਾਲ ਨਾਲ ਦੱਸਦਾ ਰਹੂੰਗਾ ਕੀ ਚੇਂਜਿਸ ਕੀਤੀਆਂ ਮੈਂ ਚੇਂਜਿਸ ਕੀਤੀਆਂ ਇਫ ਯੂ ਫੋਲੋਇੰਗ ਮੀ ਤੁਹਾਡੀ ਮਰਜ਼ੀ ਹੈ ਬਟ ਮੈਂ ਤੁਹਾਨੂੰ ਆਪਣੇ ਬਾਰੇ ਹੀ ਦੱਸ ਰਿਹਾ ਕਿ ਸੈਕਿੰਡ ਵੀਕ ਤੋਂ ਮੈਂ ਕੀ ਚੇਂਜਿਸ ਕਰੂੰਗਾ ਅਤੇ ਮਿਲਦੇ ਹਾਂ ਜੀ ਆਫਟਰ ਵਰਕਆਊਟ ਅਤੇ ਅੱਜ ਸੰਡੇ ਹੈ ਅੱਜ ਥੋੜ੍ਹੇ ਜਿਹੇ ਪ੍ਰੋਗਰਾਮ ਨੇ ਅਰਾਊਂਡ ਇਨ ਐਪਿੰਗ ਸੋ ਸਮ ਆਫ ਮਾਈ ਫਰੈਂਡਸ ਕਮਿੰਗ ਹੇਅਰ ਇੱਕ ਵਿਸਾਖੀ ਮੇਲਾ ਚੱਲ ਰਿਹਾ ਅਤੇ ਦੂਜਾ ਇੱਕ ਫਰੈਂਡ ਦੇ ਬੇਟੇ ਦਾ ਬਰਥਡੇ ਹੈ ਸ਼ਾਇਦ ਉੱਥੇ ਵੀ ਜਾਣਾ ਅਤੇ ਇਸ ਕੋਨੇ ਵੀ ਬਿਜ਼ੀ ਰੂਟੀਨ ਅਤੇ ਵੀਡੀਓ ਭਾਵੇਂ ਮੈਂ ਸਾਰੀਆਂ ਨਾ ਪਾ ਸਕਾਂ ਮੇਲ ਦੀਆਂ ਬਟ ਇਸ ਕੋਨੇ ਵੀ ਮੇਲ ਸੇਮ ਰਹਿਣਗੀਆਂ ਪਰ ਇੰਸਟਾਗ੍ਰਾਮ ਸਨੈਪਚੈਟ ਉੱਥੇ ਮੈਂ ਪਾਉਂਦਾ ਰਹੂੰਗਾ ਜੋ ਵੀ ਖਾ ਰਿਹਾ ਅਤੇ ਇਸ ਨੋ ਕੋਨੇ ਵੀ ਚੀਟ ਮੀਲ ਐਨੀ ਵੇ ਇਹ ਪੱਕੀ ਗੱਲ ਹੈ ਅਤੇ ਆਪਾਂ ਮਿਲਦੇ ਹਾਂ ਜੀ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਬਸ ਸਭ ਗਾਇਸ ਸ਼ਾਮ ਹੋ ਚੱਲੀ ਹੈ ਸੰਡੇ ਦਾ ਦਿਨ ਹੈ ਟ੍ਰਾਂਸਫੋਰਮੇਸ਼ਨ ਦਾ 7ਵਾਂ ਦਿਨ ਹੈ ਅਤੇ ਆਮ ਗੈਟਿੰਗ ਰੈਡੀ ਟੂ ਕਮ ਫੋਰ ਪਾਰਟੀ ਬਰਥਡੇ ਪਾਰਟੀ ਹੈ ਫਰੈਂਡ ਦੇ ਬੇਟੇ ਦੀ ਫਸਟ ਈਅਰ ਦੀ ਬਰਥਡੇ ਪਾਰਟੀ ਅਤੇ ਉਹਦੇ ਲਈ ਰੈਡੀ ਹੈ ਤਾਂ ਓਬਵੀਅਸਲੀ ਉੱਥੇ ਜਾ ਕੇ ਅਤੇ ਉੱਥੇ ਹੀ ਅੱਜ ਸ਼ਾਮ ਦਾ ਬਰਥਡੇ ਪਾਰਟੀ ਹੈ ਅਤੇ ਉੱਥੇ ਹੀ ਸ਼ਾਮ ਦਾ ਡਿਨਰ ਹੋਊਗਾ ਅਤੇ ਆਮ ਗੈਟਿੰਗ ਰੈਡੀ ਫੋਰ ਦੈਟ ਅਤੇ ਹੁਣ ਵੀਡੀਓ ਦੈਟਸ ਕੋਨੇ ਵੀ ਦਾ ਐਂਡਿੰਗ ਫੋਰ ਟੂਡੇ ਸੰਡੇ ਅਤੇ ਟ੍ਰਾਂਸਫੋਰਮੇਸ਼ਨ ਦਾ ਸੰਡੇ 1 week ਪੂਰਾ ਹੋ ਗਿਆ ਫਾਈਨਲੀ ਵੀ ਫਿਨਿਸ਼ ਅਵਰ 1 week ਆਫ ਟ੍ਰਾਂਸਫੋਰਮੇਸ਼ਨ ਅਤੇ ਕੱਲ੍ਹ ਨੂੰ ਮੰਡੇ ਨਵੀਂ ਸ਼ੁਰੂਆਤ ਨਵਾਂ ਹਫ਼ਤਾ ਅਤੇ ਹੋਪਫੁਲੀ ਆਪਾਂ ਇੱਦਾਂ ਹੀ ਕੰਸਿਸਟੈਂਸੀ ਇਹਦੇ 'ਚ ਵੀ ਰੱਖਾਂਗੇ ਅਤੇ ਫਰੋਮ ਦਾ ਆਫਟਰ ਦਿਸ ਵੀਕ ਅਤੇ ਉਸ ਤੋਂ ਬਾਅਦ ਉਸ ਸੰਡੇ ਨੈਕਸਟ ਸੰਡੇ ਨੂੰ ਆਪਾਂ ਅਤੇ ਨੈਕਸਟ ਸੰਡੇ ਤੋਂ ਆਪਾਂ ਦੁਬਾਰਾ ਆਪਣੀ ਮੈਨਮੈਂਟ ਚੈੱਕ ਕਰਾਂਗੇ ਅੱਜ ਕੋਈ ਬਾਹਲਾ ਫਰਕ ਨਹੀਂ ਪਿਆ ਅਤੇ ਲੁਕਿੰਗ ਫੋਰਵਰਡ ਫੋਰ ਨੈਕਸਟ ਵੀਕ ਦੀ ਓਵਰਆਲ ਬਾਡੀ ਦੇ ਵਿੱਚ ਆਪਾਂ ਇੰਚਿਸ 'ਚ ਕੁਝ ਚੇਂਜਿਸ ਦੇਖੀਏ ਅਤੇ ਨੈਕਸਟ ਵੀਕ ਤੋਂ ਆਪਾਂ ਫੇਸ 2 'ਚ ਆ ਜਾਵਾਂਗੇ ਫੇਸ 2 'ਚ ਆਪਾਂ ਥੋੜ੍ਹੇ ਜਿਹੇ ਅਗਰੈਸਿਵ ਹੋ ਜਾਵਾਂਗੇ ਆਪਣੀ ਵੇਟ ਲੂਸ ਟ੍ਰਾਂਸਫੋਰਮੇਸ਼ਨ ਦੇ ਵਿੱਚ ਅਗਰੈਸਿਵ ਹੋ ਜਾਵਾਂਗੇ ਥੋੜ੍ਹੀ ਟ੍ਰਾਂਸਫੋਰਮੇਸ਼ਨ ਦੇ ਵਿੱਚ ਜਿਸ 'ਚ ਅਸੀਂ ਜਿਮ 'ਚ ਮਸਲ ਟ੍ਰੇਨ ਕਰਨੇ ਸ਼ੁਰੂ ਕਰ ਦਾਂਗੇ ਸਿੰਗਲ ਬਾਡੀ ਪਾਰਟ ਟ੍ਰੇਨਿੰਗ ਕਰਨੀ ਸ਼ੁਰੂ ਕਰਾਂਗੇ ਅਤੇ ਉਸ ਤੋਂ ਬਾਅਦ ਫੇਸ 3 ਅਤੇ ਫੇਸ 4 ਉਹਦੇ ਬਾਰੇ ਆਪਾਂ ਔਨਵਰਡ ਗੱਲਾਂ ਕਰਦੇ ਰਹਾਂਗੇ ਅਤੇ ਅੱਜ ਦੀ ਵੀਡੀਓ ਅੱਜ ਦੇ ਦਿਨ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ ਅਤੇ ਇਟਸ ਨਥਿੰਗ ਮੋਰ ਟੂ ਗੋਨਾ ਬੀ ਸ਼ੋ ਅਤੇ ਹੋਰ ਕੁਝ ਜ਼ਿਆਦਾ ਸ਼ੋ ਕਰਨ ਨੂੰ ਨਹੀਂ ਹੋਊਗਾ
ਤੇ ਸਟੇ ਇਨ ਟੱਚ ਗੁੱਡ ਲੱਕ ਥੈਂਕਸ ਫੋਰ ਯੂਰ ਲਵਲੀ ਕਮੈਂਟ ਐਂਡ ਫੀਡਬੈਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਇਹ ਚੈਨਲ ਇਹ ਵੀਡੀਓ ਆਮ ਮੇਕਿੰਗ ਓਨਲੀ ਫੋਰ ਯੂ ਗਾਇਸ ਟੂ ਮੋਟੀਵੇਟ ਯੂ ਅਤੇ ਕਿਰਪਿਆ ਇੱਦਾਂ ਹੀ ਸਪੋਰਟ ਕਰਦੇ ਰਹੋ ਤਾਂ ਡੈਫੀਨੇਟਲੀ ਵੀ ਡੂ ਬੈਟਰ ਆਈ ਐਮ ਲਰਨਿੰਗ ਮਾਈ ਐਡੀਟਿੰਗ ਸਕਿੱਲ ਜਿਹਦੇ ਕਰਕੇ ਥੋੜ੍ਹੀ ਵੀਡੀਓਜ਼ ਲੇਟ ਹੋ ਜਾਂਦੀਆਂ ਬਟ ਜਿਉਂ ਜਿਉਂ ਆਪਾਂ ਮੈਂ ਉਹਦੇ ਯੂਜ ਟੂ ਹੋ ਰਿਹਾ ਅਤੇ ਡੈਫੀਨੇਟਲੀ ਆਈ ਕੈਨ ਡੂ ਬੈਟਰ ਅਤੇ ਥੋੜ੍ਹਾ ਜਿਹਾ ਮੇਰੇ ਨਾਲ ਪੇਸ਼ੈਂਟ 'ਚ ਰਿਹੋ ਜੇ ਥੋੜ੍ਹਾ ਜਿਹਾ ਡਿਲੇ ਹੋ ਜਾਂਦਾ ਜਾਂ ਵੀਡੀਓ 'ਚ ਇੰਨੀ ਵਧੀਆ ਕੁਆਲਿਟੀ ਨਹੀਂ ਮਿਲ ਪਾਉਂਦੀ ਬਟ ਉਹਦਾ ਮਕਸਦ ਇੱਕੋ ਹੀ ਹੈ ਤੁਹਾਨੂੰ ਸਾਰਿਆਂ ਨੂੰ ਮੋਟੀਵੇਟ ਕਰਨਾ ਅਤੇ ਤੁਹਾਨੂੰ ਦਿਖਾਉਣਾ ਕਿ ਐਨੀਥਿੰਗ ਇਜ਼ ਪੋਸੀਬਲ ਇਫ ਯੂ ਬਿਲੀਵ ਇਨ ਯੂਅਰ ਸੈਲਫ ਅਤੇ ਤੁਸੀਂ ਇੱਕ ਫੋਕਸ ਕਰਕੇ ਇੱਕ ਚੀਜ਼ ਨੂੰ ਚੱਲਦੇ ਹੋ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਅਤੇ ਮਿਲਦੇ ਹਾਂ